ਅੱਜ ਆਪਾਂ ਗੱਲ ਕਰਾਂਗੇ मैं VLC सोर्स क्यों नहीं यूज़ करता OBS ਦੇ ਵਿੱਚ। मैं दो लिंक पहले ही ਕੱਢ के रख ਲਏ। ਇਹ ਵੀਡੀਓ ਦਾ ਲਿੰਕ ਜਿਹੜਾ ਡਾਇਰੈਕਟ ਲਿੰਕ ਯੂਜ਼ ਕਰ ਰਿਹਾ ਮੈਂ, ਇਹ ਲਾਈਵ ਚੱਲ ਰਹੀ ਹੈ ਇਸ ਟਾਈਮ। ਤੇ ਇਹ ਵੀਡੀਓ ਜੋ ਆਪਾਂ VLC ਪਲੇਅਰ ਦੇ ਵਿੱਚ ਜਾਂ VLC ਸੋਰਸ ਦੇ ਵਿੱਚ ਯੂਜ਼ ਕਰ ਸਕਦੇ ਹਾਂ ਐਜ਼ ਏ ਮੀਡੀਆ ਸੋਰਸ। ਹੁਣ ਆਪਾਂ ਇੱਥੇ VLC ਸੋਰਸ ਐਡ ਕਰਾਂਗੇ VLC सोर्स से क्लिक किया। उस तो बाद आप VLC सोर्स का जो भी नाम लेना लाइक Restream from FB तो फिर आप क्लिक करना है। आप इतने ऐड फाइल्स भी कर सकते हैं, लोकल फाइल्स की गल कर रहे हैं, लोकल डायरेक्टरी की गल कर रहे हैं। हमने पाथ एंड URL वैबसाइट का भी पा सकते हो जिमें YouTube हो गया एंड ऑल सपोर्ट करता। ਹੁਣ ਆਪਣੇ ਕੋਲ ਜਿਹੜਾ ਇਹ ਲਿੰਕ ਹੈਗਾ ਮੈਂ ਉਹ ਯੂਜ਼ ਕਰੂੰਗਾ। ਇੱਥੋਂ ਸਿਲੈਕਟ ਕਰ ਲਿਆ ਕਾਪੀ। ਇਹ ਮੈਂ ਅੱਗੇ ਜਾ ਕੇ ਤੁਹਾਨੂੰ ਦੱਸੂਗਾ ਕਿ ਕਿੱਦਾਂ ਰਿਟਰੀਵ ਕਰਨਾ ਹੈ ਫੇਸਬੁੱਕ ਤੋਂ। ਇੱਥੇ ਪੇਸਟ ਕਰੂੰਗਾ, ਓਕੇ ਕੀਤਾ ਐਂਡ ਦੈਨ ਆਲ ਗੁੱਡ ਓਕੇ। ਵੇਟ ਕਰੋ, ਥੋੜੀ ਦੇਰ ਬਾਅਦ ਵੀਡੀਓ ਸਟ੍ਰੀਮ ਚੱਲ ਪਊਗੀ। ਇਹ ਚੱਲ ਪਈ ਆ, ਇਹਨੂੰ ਆਪਾਂ ਫੁੱਲ ਸਕਰੀਨ ਕਰ ਲੈਂਦੇ ਹਾਂ। ਕੰਟਰੋਲ F ਯੂਜ਼ ਕੀਤਾ ਮੈਂ ਤੇ ਤੁਸੀਂ ਦੇਖ ਸਕਦੇ ਹੋ ਟ੍ਰਾਂਸਫਾਰਮ ਫਿਟ ਟੂ ਸਕਰੀਨ। ਹੁਣ ਦੇਖ ਰਹੇ ਹੋ ਤੁਸੀਂ ਇੱਥੇ ਆਡੀਓ ਨਹੀਂ ਆਈ, ਇਸ ਪੋਰਸ਼ਨ 'ਚ ਆਡੀਓ ਨਹੀਂ ਆਈ। ਹੁਣ ਕੁਝ ਐਡਵਾਈਸਿਸ ਹੁੰਦੀਆਂ ਕਿ ਤੁਸੀਂ ਇਹਨੂੰ ਆਡੀਓ ਐਡਵਾਂਸ ਪ੍ਰੋਪਰਟੀ 'ਚ ਜਾ ਕੇ ਆਡੀਓ ਦੀ ਤੁਸੀਂ ਰਿਟਰੀਵ ਕਰ ਸਕਦੇ ਹੋ, ਮਤਲਬ ਮੋਨੀਟਰਿੰਗ ਕਰਕੇ ਉਸ ਤੋਂ ਬਾਅਦ ਫਿਰ ਤੁਸੀਂ ਆਡੀਓ ਚਲਾ ਸਕਦੇ ਹੋ। ਲੈਟਸ ਸੀ ਦੇਖੀਏ ਆਪਾਂ ਆਡੀਓ ਫਿਰ ਨਹੀਂ ਆਈ। ਇਹੀ ਦਿੱਕਤਾਂ ਨੇ ਜਿਹੜੇ ਕਰਕੇ ਮੈਨੂੰ ਇਹ ਪਸੰਦ ਨਹੀਂ ਹੈਗਾ ਤੇ ਮੈਂ ਇਸ ਚੀਜ਼ ਨੂੰ ਨਹੀਂ ਯੂਜ਼ ਕਰਦਾ। ਤੇ ਹੁਣ ਆਪਾਂ ਮੇਰੇ ਵਾਲਾ ਸੋਲੂਸ਼ਨ ਯੂਜ਼ ਕਰਦੇ ਹਾਂ। ਆਪਾਂ VLC ਪਲੇਅਰ ਯੂਜ਼ ਕਰਾਂਗੇ। ਉਸ ਤੋਂ ਬਾਅਦ ਮੈਂ ਮੀਡੀਆ 'ਚ ਜਾ ਕੇ ਓਪਨ ਨੈਟਵਰਕ ਸਟ੍ਰੀਮ ਕਰੂੰਗਾ। ਤੁਸੀਂ ਕੰਟਰੋਲ N ਨਾਲ ਵੀ ਕਰ ਸਕਦੇ ਹੋ, ਕੰਟਰੋਲ N ਸ਼ਾਰਟਕਟ ਆ। ਤੇ ਸੇਮ ਲਿੰਕ ਇੱਥੇ ਕਾਪੀ ਕਰੂੰਗਾ ਤੇ ਇੱਥੇ ਪੇਸਟ ਕਰੂੰਗਾ, ਪਲੇ ਕਰੂੰਗਾ। ਤੇ ਹੁਣ ਇਹ ਤੁਸੀਂ ਨੋਟ ਕਰ ਸਕਦੇ ਹੋ ਕਿ ਟਾਈਮਿੰਗ ਆ ਗਈ ਹੈ, ਲੋਡ ਹੋ ਰਹੀ ਹੈ ਤੇ ਬਫਰ ਹੋ ਰਹੀ ਹੈ। ਤੁਸੀਂ ਆਪਾਂ VLC ਪਲੇਅਰ ਚੱਲ ਗਿਆ, ਮਿਨੀਮਾਈਜ਼ ਕਰ। ਹੁਣ ਆਪਾਂ ਉਹਨੂੰ ਰਿਸੀਵ ਕਿੱਦਾਂ ਕਰਨਾ ਰੀਸਟ੍ਰੀਮ ਦੇ ਵਾਸਤੇ VLC ਪਲੇਅਰ ਚਲਾਉਣ ਤੋਂ ਬਾਅਦ। ਹੁਣ ਆਪਾਂ ਪਲੱਸ ਤੇ ਕਲਿੱਕ ਕਰਾਂਗੇ, NDA ਸੋਰਸ ਕਲਿੱਕ ਕਰਾਂਗੇ। NDA ਸੋਰਸ ਕਲਿੱਕ ਕੀਤਾ। ਆਪਾਂ ਰੀਨੇਮ ਕਰ ਸਕਦੇ ਹਾਂ, ਕੋਈ ਵੀ ਨਾਮ ਦੇ ਸਕਦੇ ਹੋ ਤੁਸੀਂ। ਜਿਵੇਂ ਆਪਾਂ ਪਹਿਲਾਂ ਰੀਸਟ੍ਰੀਮ ਫਰੋਮ FB ਕੀਤਾ ਸੀ, ਹੁਣ ਆਪਾਂ ਕੁਝ ਵੀ ਨਾਮ ਦੇ ਸਕਦੇ ਹਾਂ। ਬਟ ਇਹ ਚੀਜ਼ ਨਾਲ ਚੇਂਜ ਕਰਿਓ, ਇਹ ਸੋਰਸ NDA ਰਿਲੇਟਡ ਆ। ਓਕੇ ਕਰੋ, ਉਸ ਤੋਂ ਬਾਅਦ ਵੇਟ ਕਰੋ, ਸੋਰਸ ਆ ਗਿਆ ਆਪਣਾ। ਹੁਣ ਤੁਸੀਂ ਨੋਟ ਕਰ ਰਹੇ ਹੋ ਕਿ ਇਹ ਆਡੀਓ ਬਹੁਤ ਲੈਵਲ ਤੇ ਜਾ ਰਹੀ ਹੈ। ਹੁਣ ਆਪਾਂ ਆਡੀਓ ਵੀ ਕਿੱਥੋਂ ਕੰਟਰੋਲ ਕਰਨੀ ਹੈ? ਆਪਾਂ VLC ਪਲੇਅਰ ਤੋਂ ਹੀ ਕੰਟਰੋਲ ਕਰ ਸਕਦੇ ਹਾਂ। ਮੈਂ ਤੁਹਾਨੂੰ ਦਿਖਾਉਣਾ। ਫਿਰ ਆਪਾਂ ਆਡੀਓ ਐਡਜਸਟਮੈਂਟਸ ਕਰ ਸਕਦੇ ਹਾਂ ਸਕਰੋਲ ਦੇ ਨਾਲ। VLC ਸੋਰਸ ਨੂੰ ਕਿਉਂ ਨਹੀਂ ਯੂਜ਼ ਕਰਦਾ? ਆਹੀ ਕਾਰਨ ਸੀ ਕਿ ਆਡੀਓ ਦੀ ਦਿੱਕਤ ਬਹੁਤ ਆ ਉਹਦੇ 'ਚ। ਕਦੇ ਸਪੋਰਟ ਕਰਦਾ, ਕਦੇ ਨਹੀਂ ਕਰਦਾ, ਕਦੇ ਸੇਮ ਪੈਟਰਨ ਸਪੋਰਟ ਕਰਦਾ, ਕਦੇ ਸੇਮ ਪੈਟਰਨ ਨਹੀਂ ਕਰਦਾ। ਤੇ ਇਹ ਦਿੱਕਤਾਂ ਨੇ ਥੋੜ੍ਹੀਆਂ ਜੀ। ਮੈਂ ਪਲੇਅਰ ਬੰਦ ਕਰਤਾ ਤਾਂ ਫਿਰ ਇਹ ਬੰਦ ਹੋ ਚੁੱਕਿਆ। ਪਰ ਹੁਣ ਜਿਹੜੀ ਚੀਜ਼ ਰਹਿ ਗਈ ਆ ਉਹ ਮੈਂ ਤੁਹਾਨੂੰ ਦੱਸ ਦਿੰਦਾ ਕਿ ਤੁਸੀਂ VLC ਜਾਂ VLC ਪਲੇਅਰ ਵਾਸਤੇ ਇਹ ਲਿੰਕ ਕਿਵੇਂ ਰਿਟਰੀਵ ਕਰਨਾ ਇਸ ਲਿੰਕ ਤੋਂ। ਹੁਣ ਇਹ ਲਿੰਕ ਕੀ ਹੈ? ਇਹ ਤੁਹਾਡਾ ਫੇਸਬੁੱਕ ਦਾ ਡਾਇਰੈਕਟ ਲਿੰਕ ਹੁੰਦਾ ਜਿਹੜਾ ਉੱਪਰ ਐਡਰੈਸ ਬਾਰ ਦੇ ਵਿੱਚ ਹੁੰਦਾ। ਇਹ ਆਪਾਂ ਲਿੰਕ ਕਾਪੀ ਕਰ ਲੈਣਾ। ਉਸ ਤੋਂ ਬਾਅਦ ਆਪਾਂ ਫਿਰ ਇਹਨੂੰ ਨੋਟਪੈਡ 'ਤੇ ਕਾਪੀ ਕਰਕੇ ਰੱਖ ਲਓ। ਹੁਣ ਇਹ ਲਿੰਕ ਕਿਵੇਂ ਰਿਟਰੀਵ ਕਰਨਾ ਆਪਾਂ ਨੂੰ ਨਾ, ਆਪਣਾ ਇੱਕ ਛੋਟਾ ਜਿਹਾ ਸੌਫਟਵੇਅਰ ਆ YouTube DL। ਇਹ ਸੌਫਟਵੇਅਰ ਡਾਊਨਲੋਡ ਕਰ ਲਿਓ। ਛੋਟਾ ਜਿਹਾ ਸੌਫਟਵੇਅਰ ਆ, 7-8 MB ਦਾ ਜ਼ਿਆਦਾ ਹੈ ਨਹੀਂ। ਤੇ ਉਸ ਤੋਂ ਬਾਅਦ ਫਿਰ ਤੁਸੀਂ ਜਿੱਥੇ ਵੀ ਇਹਨੂੰ ਰੱਖੋਗੇ, ਜਿਵੇਂ ਮੈਂ ਹੁਣ ਆਪਣਾ ਰੱਖਿਆ ਹੋਇਆ ਇਹ C ਡਰਾਈਵ ਦੇ ਵਿੱਚ, ਕਮਾਂਡ ਲਾਈਨ ਤੇ ਯੂਜ਼ ਕਰਦੇ ਹੁੰਦੇ ਆ। ਫਿਰ ਆਪਾਂ ਕਮਾਂਡ ਲਾਈਨ ਖੋਲ ਲਈ ਹੈ। ਆਪਾਂ ਕਮਾਂਡ ਲਾਈਨ ਖੋਲਣ ਤੋਂ ਬਾਅਦ ਫਿਰ ਫੋਲਡਰ 'ਚ ਜਾਵਾਂਗੇ। ਉਸ ਤੋਂ ਬਾਅਦ ਹੁਣ ਇਹ ਕਮਾਂਡ ਲਾਈਨ ਤੇ ਆਪਾਂ ਚਲਾਉਣੀ ਹੈ, ਠੀਕ ਹੈ ਜੀ। ਹੁਣ ਦੇਖਣਾ ਇਹ ਹੈ ਕਿ ਆਪਣੇ ਵਾਸਤੇ ਕਿਹੜਾ ਕਿਵੇਂ ਲਿੰਕ ਕੱਢਣਾ ਤੇ ਕਿਹੜੀ ਕੁਆਲਿਟੀ ਵਧੀਆ ਰਹੂਗੀ। ਤੇ ਹੁਣ -F, ਉਸ ਤੋਂ ਬਾਅਦ ਵੀਡੀਓ ਦਾ ਲਿੰਕ, ਉਸ ਤੋਂ ਬਾਅਦ ਐਂਟਰ। ਹੁਣ ਇਹਨਾਂ ਦੋ ਕੁਆਲਿਟੀਆਂ ਦਿੱਤੀਆਂ। ਦੇਖੋ ਨੋਟਿਸ ਕਰੋ, ਇੱਕ HD ਹੈ ਸਟੈਂਡਰਡ ਡੈਫੀਨੇਸ਼ਨ ਹੈ, ਇੱਕ ਹਾਈ ਡੈਫੀਨੇਸ਼ਨ ਆ। ਤੇ ਹਾਈ ਡੈਫੀਨੇਸ਼ਨ ਲਿਖਿਆ ਹੋਇਆ ਬੈਸਟ। ਆਪਾਂ ਬੈਸਟ ਨੂੰ ਪਿਕ ਕਰ ਲੈਣਾ ਕਿਉਂਕਿ ਅਨਨੋਨ ਕੁਆਲਿਟੀ ਰੈਜ਼ੋਲੂਸ਼ਨ ਦਾ ਉਦੋਂ ਅਨਨੋਨ ਨੰਬਰ ਨੇ, ਤਾਂ ਆਪਾਂ ਬੈਸਟ ਨੂੰ ਲੈ ਕੇ ਚੱਲਾਂ ਰੈਫਰੈਂਸ। ਤੇ ਹੁਣ ਆਪਾਂ ਫਿਰ ਦੁਬਾਰੇ ਕਮਾਂਡ ਸੇਮ ਲਿਖਣੀ ਹੈ। ਪਹਿਲਾਂ ਆਪਾਂ ਕੈਪੀਟਲ F ਲਿਆ ਸੀਗਾ, ਇਸ ਵਾਰੀ ਆਪਾਂ ਸਮੌਲ F ਲੈਣਾ। ਤੇ ਉਸ ਤੋਂ ਬਾਅਦ ਸਮੌਲ F ਤੋਂ ਬਾਅਦ ਆਪਾਂ ਲਿਖਣਾ ਬੈਸਟ। ਬੈਸਟ ਤੋਂ ਬਾਅਦ ਫਿਰ ਹਾਈਫਨ, ਸਮੌਲ G,
ਐਂਡ ਲਿੰਕ। ਠੀਕ ਹੈ ਜੀ, ਆਪਾਂ ਗੈਟ URL ਕਰਨਾ ਉਦੋਂ। ਉਸ ਤੋਂ ਬਾਅਦ ਜਦੋਂ ਇੱਦਾਂ ਸਿਲੈਕਟ ਹੋ ਗਿਆ ਉਹ ਤੋਂ ਬਾਅਦ ਤੁਸੀਂ ਰਾਈਟ ਕਲਿੱਕ ਕਰੋਗੇ ਤਾਂ ਕਾਪੀ ਹੋ ਜਾਂਦਾ। ਇੱਥੇ ਪੇਸਟ ਕਰ ਲੈਣਾ। ਹੁਣ ਦੇਖੋ ਸਾਰਾ ਲਿੰਕ ਸੇਮ ਹੈ ਤੇ ਆਪਾਂ ਇਸੇ ਲਿੰਕ ਨੂੰ ਹੀ ਆਪਾਂ ਕਾਪੀ ਕਰਨਾ, VLC ਦੇ ਵਿੱਚ ਪਲੇ ਕਰਨਾ, Ctrl+N Ctrl+V ਪਲੇ। ਤੁਸੀਂ ਦੇਖ ਸਕੋਗੇ ਨੀਚੇ ਟਾਈਮਰ ਆ ਚੁੱਕਿਆ ਤੇ ਚੱਲਣ ਲੱਗ ਗਿਆ। ਤੇ ਹੁਣ ਇਹ ਕੀ ਕੋਡੈਕ ਹੈ, ਕੀ ਕੁਆਲਿਟੀ ਹੈ ਆਪਾਂ ਦੇਖ ਸਕਦੇ ਹਾਂ ਕਿ ਆਪਣੇ ਕੋਲ 480 ਦੀ ਕੁਆਲਿਟੀ ਆ ਰਹੀ ਹੈ। ਨੋਟ ਬੈਡ, ਨੋਟ ਗੁੱਡ, ਸੋ ਤੇ ਹਾਈ ਡੈਫੀਨੇਸ਼ਨ ਕੁਆਲਿਟੀ ਇੰਨੀ ਆ ਰਹੀ ਹੋਣੀ, ਹੁਣ ਆਪਾਂ ਕੁਝ ਕਹਿ ਨਹੀਂ ਸਕਦੇ। ਤੇ ਇਹ ਹੋ ਗਿਆ ਰੀਸਟ੍ਰੀਮਿੰਗ ਦਾ ਪਰਪਸ। ਹੁਣ ਤੁਸੀਂ ਕੁਝ ਸੋਚ ਰਹੇ ਹੋਣਾ ਵੀ VLC ਤੋਂ OBS ਦੇ ਵਿੱਚ ਕਿੱਦਾਂ ਗਿਆ, ਇਹ ਤੁਸੀਂ ਮੇਰੀ ਪੁਰਾਣੀ ਵੀਡੀਓ ਦੇਖ ਸਕਦੇ ਹੋ। ਆਊਟਸਾਈਡ ਕੈਮਰਾ ਜਾਂ ਨੈਟਵਰਕ ਤੋਂ ਕੈਮਰਾ ਕਿੱਦਾਂ ਯੂਜ਼ ਕਰਨਾ, ਵਾਈਫਾਈ ਕੈਮਰਾ ਕਿੱਦਾਂ ਯੂਜ਼ ਕਰਨਾ, PXW X70 ਦੇ ਉੱਤੇ ਵੀਡੀਓ ਬਣਾਈ ਸੀਗੀ ਮੈਂ। ਉਹਦੇ 'ਚ ਮੇਰੀ ਫਸਟ ਵੀਡੀਓ ਸੀਗੀ, ਮੈਨੂੰ ਉਮੀਦ ਨਹੀਂ ਸੀਗੀ ਇੰਨੇ ਵਿਊ ਮਿਲ ਜਾਣਗੇ, ਜਿਸ ਦੇ ਵਿੱਚ ਤੇ ਮੈਂ ਤੁਹਾਨੂੰ ਆਹ ਸੈਕਿੰਡ ਵੀਡੀਓ ਲੈ ਕੇ ਆਇਆ। ਕਰਿਓ ਜਾਂਦੇ ਜਾਂਦੇ ਇੱਕ ਸਬਸਕ੍ਰਾਈਬ ਦਾ ਬਟਨ ਕਲਿੱਕ ਕਰਿਓ ਤੇ ਘੰਟੀ ਜ਼ਰੂਰ ਵਜਾ ਦਿਓ। ਇੱਕ ਚੀਜ਼ ਦੱਸਣੀ ਮੈਂ ਭੁੱਲ ਗਿਆ ਸੀਗਾ ਕਿ ਆਪਾਂ ਕੀ ਕਰਦੇ ਹਾਂ, ਜਦੋਂ ਆਪਾਂ ਕਿਸੇ ਹੋਰ ਦਾ ਲਾਈਵ ਦੇਖਦੇ ਹਾਂ ਤੇ ਆਪਾਂ ਚਾਹੁੰਦੇ ਹਾਂ ਕਿ ਆਪਾਂ ਇਹ ਰੀਸਟ੍ਰੀਮ ਕਰੀਏ, ਤੇ ਗਲਤੀ ਕੀ ਕਰਦੇ ਆ ਅੱਜ ਕੱਲ੍ਹ ਨਵੇਂ ਜਿਹੜੇ ਮੁੰਡੇ ਲੱਗੇ ਆ ਕਿ ਉਹ ਫਟਾਫਟ ਕੀ ਕਰਦੇ ਆ, ਉਹ ਸਕਰੀਨ ਕੈਪਚਰ ਨੂੰ ਕਰਦੇ ਆ ਤੇ ਸਕਰੀਨ ਕੈਪਚਰ ਦੇ ਲੋਕਲ ਡਿਵਾਈਸ ਦੀ ਆਡੀਓ ਕੈਪਚਰ ਕਰਦੇ ਆ। ਉਹਦੇ ਵਿੱਚ ਉਹ ਤੋਂ ਬਾਅਦ ਦਿੱਕਤ ਹੈ ਜਿਹੜੀ ਉਹ ਮੈਂ ਦੱਸਣਾ ਚਾਹੁੰਦਾ ਕਿ ਤੁਸੀਂ ਆਪਣੇ ਟਾਈਮ ਨਾਲ ਚੱਲਦੇ ਤੁਹਾਨੂੰ ਇਹ ਯਾਦ ਨਹੀਂ ਰਹਿੰਦਾ ਕਿ ਉਹ ਤੁਸੀਂ ਸਕਰੀਨ ਕੈਪਚਰ ਕਰ ਰਹੇ ਹੋ ਤੇ ਤੁਸੀਂ ਕੀ ਕਰਦੇ ਹੋ, ਸੋਰਸ ਬੰਦ ਕਰ ਦਿੰਦੇ ਹੋ, ਵੀਡੀਓ ਬੰਦ ਹੋ ਜਾਂਦੀ ਆ ਤੇ ਲਾਸਟ ਦੇ ਵਿੱਚ ਤੁਸੀਂ ਆਪਣੀ ਜਿਹੜੀਆਂ ਪਰਸਨਲ ਇਨਫੋਰਮੇਸ਼ਨ ਨੇ ਉਹ ਡਿਸਕਲੋਜ਼ ਕਰ ਦਿੰਦੇ ਹੋ। ਦਿਖਾਣਾ ਮੈਂ ਤੁਹਾਨੂੰ ਕਿੱਦਾਂ, ਮੈਂ ਕੀ ਕਹਿਣਾ ਚਾਹੁੰਦਾ। ਤੇ ਔਨ ਏਅਰ ਚੈਨਲ ਚੱਲਿਆ ਸੀਗਾ ਤੇ ਇਹਨਾਂ ਨੇ ਬੜੀ ਲਾਈਵ ਸਟ੍ਰੀਮਿੰਗ ਕੀਤੀ ਆ। ਮੈਨੂੰ ਨਹੀਂ ਪਤਾ ਇਹ ਕਿਉਂ ਇੱਦਾਂ ਕਰ ਬੈਠੇ ਆ। ਤੇ ਇੱਥੇ ਸਾਰੀ ਮੀਟਿੰਗ ਕਰਨ ਕੇ ਨਿਕਲੇ ਕਿਸਾਨਾਂ ਨਾਲ, ਅਲੱਗ ਲਾਈਵ ਟਾਈਟਲਸ ਦਿੱਤੇ ਹੋਏ ਆ ਤੇ ਸਾਰਾ ਕੁਛ ਇਨਫੋਰਮੇਸ਼ਨ ਮੈਂ ਪੜ੍ਹ ਸਕਦਾ, ਮੈਂ ਫ਼ੋਨ ਨੰਬਰ ਤੱਕ ਪੜ੍ਹ ਸਕਦਾ ਇਹਨਾਂ ਦੇ ਸਾਈਡ 'ਤੇ ਕਿਹਦੇ ਨਾਲ ਕੀ ਚੈਟ ਹੋਈ ਹੈ ਥੋੜ੍ਹੀ ਬਹੁਤੀ। ਤੇ ਈਵਨ ਇਹ ਬਾਅਦ 'ਚੋਂ ਈਮੇਲ ਵੀ ਖੋਲ੍ਹਦੇ ਨੇ ਆਪਣੀ, ਤੇ ਉਹ ਵੀ ਸਾਰੀ ਵੀਡੀਓ ਦੇ ਵਿੱਚ ਹੀ ਹੈਗੀ ਆ। ਤੇ ਇੱਦਾਂ ਫਿਰ ਡਿਸਕਲੋਜ਼ ਹੋਣ ਦਾ ਜ਼ਿਆਦਾ ਚਾਂਸਿਸ ਹੋ ਜਾਂਦੇ ਆ। ਤੁਸੀਂ ਇੱਦਾਂ ਕੈਪਚਰ ਨਾ ਕਰਿਆ ਕਰੋ, ਸਕਰੀਨ ਕੈਪਚਰ ਨਾ ਕਰਿਆ ਕਰੋ। ਮੈਂ ਬਾਰ-ਬਾਰ ਇਹੀ ਕਹਿਣਾ ਚਾਹੁੰਦਾ।